पोथी 38 बाब ओदी 11 जबूरां दी पोथी 38 बाब ओदी 11 पढ़ांगे। मेरे प्यारे अते मेरे मित्र, मेरी विपता तो अट खड़े हन। परमेश्वर दा कलाम कह रहा है कि जेड़े प्रभु यीशु मसीह नूं कहिंदे सी असीं बड़ा तैनूं प्यार करदे आ, असीं तेरे वास्ते मरन वास्ते भी तैयार आ। वचन दे विच लिखिआ कि जिस समय विपता आई, जिस समय मुश्किल आई, जिस समय प्रभु यीशु मसीह नूं उस समय दे लोकां ने की कीता, फड़वा दिता और उहदे ते ताने मीणे मारे, उहनूं मजाक कीता, उहदे मूंह ते थुकिया, उहदी बेइज्जती कीती। और जिन्हां नाल बहुत ज्यादा उहदा प्यार सी, उह विपता दे समय की हो गई, तो अलग हो गए, दौड़ के सब दे सब साथ हट गए। आज भी तुसी देखो जो किसी इंसान की जिंदगी विच दुख आउंदा, परेशानी आउंदी, मुश्किल आउंदी, बीमारी आउंदी, पहला उहदे घर दे उहनूं छड्ड दिंदे ने। कौन छड्ड दिंदे ने? उहदे घर दे मैंबर ही उहदे तों तंग हो जांदे ने, उहनूं छड्ड दिंदे ने। रिश्तेदार दूर जा खड़े खलोते हैं, कोई पहचान नहीं रहा। कलाम दे विच लिखिआ प्रभु यीशु मसीह दा सब तो प्यारा चेला पतरस सी, और उन्हें प्रभु यीशु मसीह नूं कहा कि मैं तेरे नाल खड़ा होवांगा, भावें जिन्नी मर्जी परेशानी होवे, दुख होवे, जिन्नी मर्जी विपत्ति क्यों ना होवे, प्रभु जी मैं तेरे तो पिछे नहीं हटांगा। और यीशु मसीह ने उन्हें कहा तू तीन वारी मेरा की करेगा इनकार कर, की करेगा तीन बारी तू मेरा की करेगा इनकार करेगा। दूरों देख रहा सी, वचन दे विच असीं पढ़ रहे कि मेरे जिहड़े अंग साख ने ओह दूरों खड़े की कर रहे ने, देख रहे ने मेरे मुश्किल की घड़ी दे विच, मैनू परेशानी दे विच देख रहे ने, पर वो मेरा साथ। हालेलुया, हालेलुया, हालेलुया। जिस तीन वारी पतरस रसूल ने इनकार किया, वो बड़ा रोया, बहुत दुखी हुआ, क्योंकि प्रभु बहुत ज्यादा प्यार करता है। जब तुम परमेश्वर को प्यार करोगे ना, तुम्हारी जिंदगी दे विच कोई ऐसा जा मोड़ आ जाए, ऐसा जी प्रॉब्लम आ जाए, तुम्हारे लिए सब से बड़ा दुख का दिन होता, परेशानी का दिन होता, ਇਹੋ ਜਿਹੀ ਮੁਸ਼ਕਲ ਦੇ ਵਿੱਚ ਜਦੋਂ ਤੁਸੀਂ ਲੰਘਦੇ ਹੋ, ਇਹੋ ਜਿਹੀ ਪਰੇਸ਼ਾਨੀ ਦੇ ਵਿੱਚ ਤੁਸੀਂ ਲੰਘਦੇ ਹੋ, ਉਹ ਦਿਨ ਬੜੀ ਮੁਸ਼ਕਲ ਦੀ ਘੜੀ ਦਾ। ਪ੍ਰਭੂ ਯਿਸੂ ਮਸੀਹ ਦੇ ਚੇਲੇ ਚਾਹੁੰਦੇ ਸੀ ਕਿ ਅਸੀਂ ਉਹਦਾ ਸਾਥ ਦੇਈਏ, ਪਰ ਉਸ ਸਮੇਂ ਜੋ ਵਚਨ ਦੇ ਵਿੱਚ ਲਿਖਿਆ ਸੀ ਉਹ ਪੂਰਾ ਹੋਇਆ। प्रभु यीशु मसीह ने पतरस नु कहा कि तू मेरा तीन बारी की करेगा इनकार।
सब तो पहला इनकार किने कीता वचन दे विच पढ़ांगे पहला धोखा किने कीता पढ़ांगे वचन दे विच मत्ती दी अंजील 27 बाब उहदी 1 2 आयत पढ़ांगे जब सवेर हुई ता सारे प्रधान याजकां अते लोकां ने लोकां दे बुजुर्गां ने यीशु दे विरुद्ध मता पकाया हालेलुया कलाम दे विच लिखिया जद सवेर होई तां बहुत सारे प्रधान याजकां ने और लोकां ने बुजुर्गां ने यीशु दे विरुद्ध कीता षड्यंत्र कीता एक योजना बनाई अड़ांगे जो उन्हों जानो मार सुटन और उन्हों जानो मार सुटन अति उन्हों बन के ले गए और उदे हाथ पैर बन के उन्हों ले गए और पिलातुस हाकम दे हवाले कीता और पिलातुस हाकम दे की कर देता उन्हों हवाले कर देता होता तद यहूदा जिन्ने उसनों फड़वाया सी ए वेके जो उस उत्ते सजा दा हुकम हो गया है हालेलुया यहूदा भी बहुत ज्यादा प्रभु यीशु मसीह नु प्यार करदा सी पीछे गला रो वो जानदा सी कि प्रभु यीशु मसीह जिस समय ने गधे ते सवारी कीती सी उस समय पूरे यरूशलेम दे विच ओदे धुम पै गए सी और वो जानदा सी कि एक पासा वा इहदी बहुत ज्यादा पहुंचिया भी बहुत लोग इहदा आदर करदे ने इहने सुट जाणा वा इह सोच यहूदा दी सी ओदे मन दी सोच सी पर नहीं सी वो जानदा कि जिहड़ी योजना वा इह यहूदा दे द्वारा की होणी आ पूरी होणी हालेलुया और कलाम दे विच लिखिया कि जिस समय यहूदा ने देखिया कि प्रभु यीशु मसीह नु की होया वा पढ़ांगे फिर जो उस उत्ते सजा दा हुक्म हो गया है तद यहूदा जिने उस नु फड़ाया सी ए वेख के जो ओदे उत्ते सजा दा हुक्म हो गया है पछताया अति ओ 30 रुपए प्रधान याजकां और बुजुर्गां कोल मोड़ लिया हालेलुया और जिस समय उन्हें वेख्या कि प्रभु यीशु मसीह ते ने सजा दा हुक्म हो गया वा और बड़ा दुखी होया मन दे विच बड़ा पछताया कि मैं बहुत बड़ा पाप कर दिता है बहुत बड़ी गलती कर दिती है और वो जड़े 30 रुपए सी वो वापस लेके उन्हां प्रधान याजकां दे कोल गया और उन्हें कहा कि सिक्के ले लो और मेरे गुरु नु की कर दियो उस सजा तो मुक्त कर दियो हालेलुया अति बोलिया और बोलिया मैं पाप कीता और मैं बहुत बड़ा पाप कीता है जो निर्दोष जिंद नु फड़ा दिता और मैं निर्दोष जिंद नु फड़ा दिता है पर वो बोले सानू की सानू की तू ही जान तू ही जान देखो एक बारी जो तीर कमान चो निकल जाता मुड़ के वापस ਜਦੋਂ ਤੁਹਾਡੇ ਮੂੰਹ ਦੇ ਵਿੱਚੋਂ ਇੱਕ ਗਲਤੀ ਹੋ ਜੇ ਉਹ ਦੁਬਾਰਾ ਮੂੰਹ ਦੇ ਵਿੱਚ ਸ਼ਬਦ ਹੁਣ ਉਹ ਪਛਤਾ ਰਿਹਾ ਸੀ ਦੁਖੀ ਹੋ ਰਿਹਾ ਸੀ ਕਿਉਂਕਿ ਉਹ ਵੀ ਬਹੁਤ ਜ਼ਿਆਦਾ ਪ੍ਰਭੂ ਨੂੰ ਪਿਆਰ ਕਰਦਾ ਸੀ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਇੰਨਾ ਪਿਆਰ ਕਰਦਾ ਸੀ ਕਿ ਉਹਨੇ ਆਪਣੀ ਗਲਤੀ ਦੀ ਆਪਣੇ ਆਪ ਨੂੰ ਸਜ਼ਾ ਦਿੱਤੀ ਉਹਨੇ ਔਰ ਉਹ ਜਿਹੜੇ 30 ਰੁਪਏ ਸੀ ਉਹਨੇ ਉਹਨਾਂ ਬਣਾ ਪ੍ਰਧਾਨਾ ਉਹਨਾਂ ਗ੍ਰੰਥੀਆਂ ਦੇ ਪੈਰਾਂ ਦੇ ਅੱਗੇ ਸੁੱਟ ਕੇ ਚਲਾ ਗਿਆ ਔਰ ਆਪਣੇ ਆਪ ਨੂੰ ਸਜ਼ਾ ਦੇ ਦਿੱਤੀ ਕਿ ਮੇਰੇ ਕੋ ਬਹੁਤ ਵੱਡਾ ਪਾਪ ਹੋ ਗਿਆ ਗਲਤੀ ਹੋ ਗਈ ਪੜਾਂਗੇ ਅਤੇ ਉਹ ਉਹਨਾਂ ਰੁਪਇਆਂ ਨੂੰ ਹੈਕਲ ਵਿੱਚ ਸੁੱਟ ਕੇ ਚਲਿਆ ਗਿਆ ਔਰ ਕਲਾਮ ਦੇ ਵਿੱਚ ਲਿਖਿਆ ਕਿ ਉਹ ਉਹਨਾਂ ਰੁਪਇਆਂ ਨੂੰ ਹੈਕਲ ਦੇ ਵਿੱਚ ਸੁੱਟ ਕੇ ਚਲਾ ਗਿਆ ਔਰ ਜਾ ਕੇ ਆਪੇ ਫਾ ਲੈ ਲਿਆ ਔਰ ਜਾ ਕੇ ਉਹਨੇ ਕੀ ਲੈ ਲਿਆ ਆਪੇ ਫਾ ਕਿਉਂਕਿ ਉਹ ਪ੍ਰਭੂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਬਹੁਤ ਜ਼ਿਆਦਾ ਹਿੱਤ ਕਰਦਾ ਸੀ ਔਰ ਉਹ ਨਹੀਂ ਸੀ ਚਾਹੁੰਦਾ ਕਿ ਮੈਂ ਧੋਖਾ ਕਰਾਂ ਪਰ ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਵਾ ਉਹ ਵਚਨ ਉਹਦੇ ਦੁਆਰਾ ਪੂਰਾ ਹੋਇਆ ਯਹੂਦਾ ਦੇ ਦੁਆਰਾ ਪੜਾਂਗੇ
और प्रधान जाचका ने रुपए लेके आख्या और प्रधान जाचका ने रुपए लेके आख्या जो इन्हां नूं खजाने विच पाउण योग नहीं और ये जिहड़े रुपए आ खजाने दे विच पाउण ते योग नहीं क्योंकि लहू दा मुल है क्योंकि लहू दा मुल आ क्योंकि उन्हें की कीता है प्रभु यीशु मसीह नूं इन्हां रुपयां दे नाल की कर दित्ता सी बेचिया सी और कलाम दे विच लिखिया कि ओ 30 रुपए दे नाल उन्होंने की कीता एक प्लाट लै लिया जिहदे विच परदेसी लोकां नूं की कीता जाए दफनाया जाए हांजी हांजी इस कारण ਉਹ ਖੇਤ ਅੱਜ ਤੀਕਰ ਲਹੂ ਦਾ ਖੇਤ ਕਹਾਉਂਦਾ ਹੈ ਔਰ ਕਲਾਮ ਦੇ ਵਿੱਚ ਲਿਖਿਆ ਕਿ ਉਹ ਖੇਤ ਅੱਜ ਤੱਕ ਲਹੂ ਦਾ ਖੇਤ ਕਹਾਉਂਦਾ ਹੈ ਹਾਂਜੀ ਜਦ ਜਿਹੜਾ ਵਚਨ ਯਰਮੀਆ ਨਬੀ ਦੇ ਰਾਹੀਂ ਕਿਹਾ ਗਿਆ ਸੀ ਹਾਲੇਲੂਇਆ ਔਰ ਵਚਨ ਦੇ ਵਿੱਚ ਲਿਖਿਆ ਤਦ ਉਹ ਵਚਨ ਜਿਹੜਾ ਯਰਮੀਆ ਨਬੀ ਦੇ ਰਾਹੀਂ ਕਿਹਾ ਗਿਆ ਸੀ ਪੂਰਾ ਹੋਇਆ ਉਹਨਾਂ ਨੇ 30 ਰੁਪਏ ਲਏ ਔਰ ਉਹਨਾਂ ਨੇ 30 ਰੁਪਏ ਲਏ ਉਸ ਦਾ ਮੁੱਲ ਜਿਹਦਾ ਇਸਰਾਇਲ ਦੇ ਵੰਸ਼ ਵਿੱਚੋਂ ਕਿੰਨਿਆਂ ਨੇ ਮੁੱਲ ਠਹਿਰਾਇਆ ਹੈ ਔਰ ਵਚਨ ਦੇ ਵਿੱਚ ਲਿਖਿਆ ਕਿ ਉਹਦਾ ਮੁੱਲ ਜਿਹੜਾ ਵਾ ਇਸਰਾਇਲ ਦੇ ਵਿੱਚੋਂ ਕਿੰਨਿਆਂ ਨੇ ਠਹਿਰਾਇਆ ਹੈ ਅਤੇ ਉਹਨਾਂ ਨੂੰ ਕਮਿਆਰ ਦੇ ਖੇਤ ਦੇ ਬਦਲੇ ਦੇ ਦਿੱਤਾ ਔਰ ਉਹਨਾਂ ਨੇ ਕੀ ਕੀਤਾ ਉਹਨਾਂ ਰੁਪਇਆਂ ਨੂੰ ਕਮਿਆਰ ਦੇ ਖੇਤ ਦੇ ਮੁੱਲ ਬਦਲੇ ਦੇ ਦਿੱਤਾ ਜਿਵੇਂ ਪ੍ਰਭੂ ਨੇ ਮੈਨੂੰ ਆਗਿਆ ਕੀਤੀ ਔਰ ਜਿਵੇਂ ਪ੍ਰਭੂ ਨੇ ਮੈਨੂੰ ਆਗਿਆ ਕੀਤੀ ਯੇਸ਼ੂ ਹਾਕਮ ਦੇ ਸਾਹਮਣੇ ਖੜਾ ਸੀ ਔਰ ਇੱਥੇ ਹੁਣ ਯੇਸ਼ੂ ਮਸੀਹ ਨੂੰ ਫੜਾਇਆ ਗਿਆ ਸੀ ਔਰ ਪਾਸਾ ਦੇ ਅੱਗੇ ਖੜਾ ਕੀਤਾ ਸੀ ਔਰ ਹਾਕਮ ਨੇ ਉਸ ਤੋਂ ਇਹ ਪੁੱਛਿਆ ਭਲਾ ਯਹੂਦੀਆਂ ਦਾ ਪਾਸ਼ਾ ਤੂੰ ਹੈ ਔਰ ਤੂੰ ਯਹੂਦੀਆਂ ਦਾ ਪਾਸਾ ਹੈ ਯੇਸ਼ੂ ਨੇ ਉਹਨੂੰ ਆਖਿਆ यीशु ने उसने आख्या तू सत आख्या है और तू बिल्कुल सच सच आख्या है प्रधान जाजक और बुजुर्ग उस उते दोष लोंदे सन और प्रधान जाजक जेड़े सन ओदे ते की लगा रहे सन दोष लगा रहे सन हालेलुया देखो प्रभु यीशु मसीह ने सारे दोष जेड़े अदन दे विच शैतान ने ਆਦਮ ਤੇ ਹਵਾ ਤੇ ਲਾਏ ਸੀ ਉਹ ਸਾਰੇ ਦੋਸ਼ ਪ੍ਰਭੂ ਯਿਸੂ ਮਸੀਹ ਨੇ ਆਪਣੇ ਤੇ ਲੈ ਲਏ ਕਿ ਅਸੀਂ ਇੱਕ ਦੂਸਰੇ ਨੂੰ ਦੋਸ਼ ਨਾ ਦਈਏ ਇੱਕ ਦੂਸਰੇ ਨੂੰ ਤਾਨਾ ਦੇਣਾ ਨਾ ਮਾਰੀਏ ਇੱਕ ਦੂਸਰੇ ਦੇ ਨਾਲ ਵੈਰ ਵਿਰੋਧ ਨਾ ਕਰੀਏ ਇਹ ਸਭ ਕੁਝ ਯਿਸੂ ਮਸੀਹ ਨੇ ਆਪਣੇ ਉੱਤੇ ਲੈ ਲਿਆ ਪਰ ਅੱਜ ਵੀ ਅਸੀਂ ਕੀ ਆ ਉਹਦੇ ਬਲੀਦਾਨ ਦੀ ਉਹਦੀ ਕੁਰਬਾਨੀ ਦੀ ਕੋਈ ਕੀਮਤ ਦੇ अपना जीवन नहीं दे रहे इस तरीके ना आज भी ऐसी किया उन्हें साड़े काम चुकने ने साड़ियां गमियां ले लिया साड़े पाप ले ले साड़ियां चिंताओं परेशानियां बोझ ले ले पर आज भी साड़ी जिंदगी दे विच पाप का बोझ आ आज भी इंसान वैर विरोध का बोझ अपने ऊपर ले फिर रहा है आज भी शक वहम का बोझ अपने ऊपर ले रहा है और यीशु मसीह ने हजारों साल पहले ये सब कुछ अपने ऊपर ले लिया सी हालेलुया हालेलुया पढ़ांगे ਪਾਰਿਓ ਕੁਝ ਜਵਾਬ ਨਹੀਂ ਸੀ ਦਿੰਦਾ ਔਰ ਪ੍ਰਭੂ ਯਿਸੂ ਮਸੀਹ ਕੁਝ ਵੀ ਜਵਾਬ ਨਹੀਂ ਸੀ ਦਿੰਦਾ ਤਦ ਪਿਲਾਤੂਸ ਨੇ ਉਹਨੂੰ ਕਿਹਾ ਔਰ ਪਿਲਾਤੂਸ ਨੇ ਉਹਨੂੰ ਕਿਹਾ ਤੂੰ ਸੁਣਦਾ ਨਹੀਂ ਔਰ ਤੂੰ ਸੁਣਦਾ ਨਹੀਂ ਜੋ ਤੇਰੇ ਵਿਰੁੱਧ ਕਿੰਨੀਆਂ ਗਵਾਹੀਆਂ ਦਿੰਦੇ ਹਨ ਔਰ ਲੋਕ ਤੇਰੇ ਵਿਰੁੱਧ ਕਿੰਨੀਆਂ ਗਵਾਹੀਆਂ ਦੇ ਰਹੇ ਹਨ ਪਰ ਉਸ ਉਹਨੂੰ ਇਹ ਗੱਲ ਦਾ ਵੀ ਜਵਾਬ ਨਾ ਦਿੱਤਾ ਔਰ ਪ੍ਰਭੂ ਯਿਸੂ ਮਸੀਹ ਨੇ ਰਾਜੇ ਨੂੰ ਇੱਕ ਵੀ ਗੱਲ ਦਾ ਜਵਾਬ ਨਾ ਦਿੱਤਾ ਇਥੋਂ ਤੀਕ ਜੋ ਹਾਕਮ ਨੇ ਉਹਨੂੰ ਬਹੁਤ ਅਚਰਜ ਮੰਨਿਆ ਔਰ ਇਥੋਂ ਤੱਕ ਕਿ ਹਾਕਮ ਨੇ ਉਹਨੂੰ ਬਹੁਤ ਅਚਰਜ ਮੰਨਿਆ ਹੈਰਾਨ ਹੋਇਆ ਕਿ ਕਿਸ ਤਰ੍ਹਾਂ ਦਾ ਮਨੁੱਖ ਆ ਲੋਕ ਇਹਨੂੰ ਗਾਲਾਂ ਕੱਢ ਰਹੇ ਨੇ ਇਹਦੇ ਤੇ ਦੋਸ਼ ਲਗਾ ਰਹੇ ਨੇ ਇਹਦੇ ਮੂੰਹ ਤੇ ਥੁੱਕ ਰਹੇ ਨੇ ਇਹਦੀ ਬੇਇੱਜ਼ਤੀ ਕਰ ਰਹੇ ਨੇ ਪਰ ਇਹ ਚੁੱਪ ਕਰਕੇ ਸਭ ਕੁਝ ਸੁਣੀ ਜਾ ਰਿਹਾ ਹੈ ਪ੍ਰਭੂ ਯਿਸੂ ਮਸੀਹ ਕਿੰਨਾ ਦੇ ਵਾਸਤੇ ਸੁਣਦੇ ਹੋ ਮੇਰੇ ਔਰ ਤੁਹਾਡੇ ਵਾਸਤੇ
वो चुप चाप सब कुछ सह रहा है। पढ़ांगे अति हाकम दा ए दस्तूर सी, और हाकम दा ए दस्तूर सी जो ओ त्योहार ते लोका दी खातिर एक कैदी जेनू ओ चाहुंदे सन छड़दा हुंदा सी। और वचन दे विच लिख्या कि उस समय एक त्योहार हुंदा सी और त्योहार दे दरमियान एक कैदी नू की कीता जांदा सी, सड़िया जांदा सी। और उस वेले उन्हां दा बरब्बा करके एक नामी कैदी सी। और वचन दे विच लिख्या समय एक ब्रह्मा नाम का एक कैदी सी। सो जा ओ इकट्ठे हुए ता पिलातुस ने ओना नु आख्या। और जद प्रभु यीशु मसीह दे ओ जरा कैदी सी इकट्ठे हुए और पिलातुस ने ओना नु आख्या, तुसी किन्नू चाहुंदे हो, तुसी किन्नू चाहुंदे हो जो मैं तुहाडी खातिर छड देआं, और मैं तुहाडी खातिर इस कैदी नु छड्डां जां प्रभु यीशु मसीह नु छड्डां। ब्रह्मा नु जा जेनू यीशु नु जेड़ा मसीह कहंदा है, आदा एक ब्रह्मा नु जा यीशु मसीह नु जेड़ा मसीह कहंदा है, जेड़ा पासा कहंदा है, क्योंकि वो जानता सी, क्योंकि वो जानता सी जो ओना उस नु खार दे मारे हवाले कीता है। और वो जानता सी प्रभु यीशु मसीह जानते सी कि सब लोग की करदे सी, ओदे नाल ईर्ख्या करदे सन, ओदे नाल नफरत करदे सन, और इसे करके उन्होंने की कीता सी, उन्हें पासा दे सामने बंदी बनाया सी। हालेलुया, हालेलुया। हां जी, जद वो अदालत की गद्दी उत्ते बैठा होया सी, और वचन दे विच लिखया जद वो अदालत की गद्दी उत्ते बैठा होया सी, ओदी पत्नी ने ओनु अखवा भेजया, और ओदी पत्नी ने ओने सना भेजया, जो तू उस धर्मी नाल कुछ वास्ता ना रख, और तू उस धर्मी पुरख दे नाल कोई वास्ता ना रख, क्यों जो मैं अज सुपने विच ओदे कारण वड्डा दुख डिठा है। हालेलुया। पिलातुस ने जेड़ी पत्नी सी ओनु रात सुपना आ गया कि तू धर्मी मनुख दे नाल किते कोई बुरा काम ना कर दी, किते अपने मुंह दे विचों ओदे लई सजा दा हुक्म ना कर दी। उन्हें अपने पति नु सुना भेजता, राजे नु सुना भेज दिता। हां जी, पर प्रधान जजगा अति बुजुर्गा ने लोका नु उबारिया, और प्रधान जजगा से जेडे लोग ओदे विरोध विच बोल रहे सन उन्होंने होर उन्हें उबारिया, जो ब्रह्मा नु मंगो, और ब्रह्मा नु की कर दियो छड़ दियो, अते यीशु दा नाश करो, और यीशु नु की कर दियो सलीब दियो। हालेलुया, हालेलुया। हां जी, फिर हाकम ने अग्गो उन्हां नु आख्या, और तद हाकम ने उन्हां नु अग्गो आख्या, तुसी दोहां विचों किन्नू चाहुंदे हो, और तुसी दोहां विचों किन्नू चाहुंदे हो जो मैं तुहाडी खातर छड देआं, और मैं तुहाडी खातर इन्हां विचों इक नु छड देआं। ओ बोले ब्रह्मा नु छड दियो। हालेलुया। और सब लोग बोले कि ब्रह्मा नु छड दियो, यीशु मसीह नु की दियो सलीब दियो। हालेलुया, हां जी। पिलातुस ने ओना नु कहा, और पिलातुस ने ओना नु कहा, फिर यीशु नु जेड़ा मसीह कहंदा है, फिर यीशु मसीह नु जेड़ा मसीह कहंदा है, मैं की करा, और मैं की करा, वो सब बोले, और वो सब बोले सलीब दियो, सलीब दियो। हालेलुया। वो सारे लोग की कर रहे थे ओदे खिलाफ सब। आज भी तुसी देखो, आज भी सच्चाई दा विरोध हुंदा, अज भी यीशु मसीह का विरोध हुंदा। अज भी सच्चाई दे हार लोकां ते की आ परेशानियां, विपता आ। पढ़ांगे बच्चे दे विचों जसाया दी किताब दा 53 बाब दी 3 आयत पढ़ांगे। ਉਹ ਦੁਸ਼ਟ ਤੇ ਮਨੁੱਖਾਂ ਵੱਲੋਂ ਤਿਆਗਿਆ ਹੋਇਆ ਸੀ, ਔਰ ਵਚਨ ਦੇ ਵਿੱਚ ਲਿਖਿਆ ਕਿ ਉਹਨੂੰ ਬਹੁਤ ਧੁੱਸ ਸਮਝਿਆ ਗਿਆ ਸੀ, ਮਨੁੱਖਾਂ ਵੱਲੋਂ ਤਿਆਗਿਆ ਹੋਇਆ ਸੀ। ਇੱਕ ਦੁਖੀਆ ਮਨੁੱਖ, ਔਰ ਇੱਕ ਦੁਖੀਆ ਮਨੁੱਖ ਸੋਗ ਦਾ ਜਾਣੂ, ਸੋਗ ਦਾ ਜਾਣੂ, ਅਤੇ ਉਸ ਵਾਂਗੂ
जेतु लोग मूल कौंदे हैं और सब लोग उधर चेले में भी इतु तिका जिधे उन्हें चंगी तरह जानते सी प्यार करते सी सब ने अपना मूल काले आदि तो हालेलुया हालेलुया हाँ जी जी वो तोष जाता गया और वो तोष जाता गया अधे असा उधी कदर ना की थी और उस समय से लोग का ने उधी कदर ना की थी सचमुच उसने साढ़े गांव चुक ले और सचमुच उसने साढ़े सारे दुख चुक ले अधे साढ़े दुख उठाए और साढ़े दुख उठाए पर असा उन्हों मारिया होया और असा उन्हों मारिया होया परमेश्वर दा कुटिया होया और परमेश्वर दा कुटिया होया अधे पन्या होया समझिया और पन्या होया उन्हों समझिया उन्हें साढ़े गांव चुक ले आज जो तो अधिकार दिखे बच्चे कोई गांव कोई मुसीबत हो दी तो ये प्रभु यीशु यीशु ने पुकार दे उसे समय तो आटे गांव अनाद बच्च बदल जाते खुशी बच्च बदल जाते उसे समय तो राष्ट्र ने अनाद बच्च बदल जाता और उस समय तो लोग काने वाले की समझिया तो उसे समझिया त्याग्या व्यास समझिया टकराया व्यास समझिया कुछ भी नहीं समझिया पढ़ांगे पर वो साठे अपराधा दे ले कायल किता गया और वचन दे विच लिखया कि वो साठे अपराधा दे ले कायल किता गया साडियां बदियां दे कारण और साडियां ही बदियां दे कारण कुचलिया गया साडी शांति ले उस उते ताड़ना होई और साडी शांति दे ले कि साडी जिंदगी विच सुख शांति रहे ਸਾਡੇ ਅਪਰਾਧਾਂ ਦੇ ਲਈ ਉਹ ਕਾਇਲ ਕੀਤਾ ਗਿਆ ਜ਼ਖਮੀ ਕੀਤਾ ਗਿਆ ਯਾਨੀ ਕਿ ਉਹਦੇ ਤੇ ਕੋੜੇ ਮਾਰੇ ਗਏ ਔਰ ਕੰਡਿਆਂ ਦਾ ਤਾਜ ਪਾਇਆ ਗਿਆ ਹੱਥਾਂ ਪੈਰਾਂ ਵਿੱਚ ਕਿੱਲ ਠੋਕੇ ਗਏ ਕਿੰਨਾਂ ਦੇ ਵਾਸਤੇ ਸਾਡੇ ਵਾਸਤੇ ਸਾਡੇ ਪਾਪਾਂ ਦੇ ਵਾਸਤੇ ਉਹਨੂੰ ਕਿੱਥੇ ਚੜਾਇਆ ਗਿਆ ਸਲੀਬ ਦੇ ਉੱਤੇ ਹਾਂਜੀ ਅਤੇ ਉਸਦੇ ਮਾਰ ਖਾਣ ਤੋਂ ਅਸੀਂ ਨਰੋਏ ਕੀਤੇ ਗਏ ਹਾਲੇਲੂਯਾ प्रभु यीशु मसीह ने साडे वास्ते मार मारी ते असीं की हो गए रोए चंगे हो गए यीशु मसीह ने साडे वास्ते मार खाधी कि असीं की हो जाइए चंगे हो गए अज क्यों तुसीं प्रॉब्लम दे विच परेशानी दे विच क्योंकि तुसी उस समय दे विच नहीं जांदे उस टाइम दे विच नहीं जांदे उस समय नूं चेता करया करो कि प्रभु जी तुसी अज तो कई हजार साल पहला मेरे पाप लैले सी मेरी बीमारियां वास्ते तुसी कोड़े खाते सी मेरी बदियां वास्ते तुसी अपने आप ते तार दा दित्ते सी जिस समय तुसी वोट बोलोगे परमेश्वर दाता उसे समय तुहानू छुएगा और चंगा करेगा हालेलुया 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 पढ़ांगे कि ਅਸੀਂ ਸਾਰੇ ਭੇਡਾਂ ਵਾਂਗੂ ਭੁੱਲੇ ਫਿਰਦੇ ਸਾਂ ਔਰ ਕਲਾਮ ਦੇ ਵਿੱਚ ਲਿਖਿਆ ਕਿ ਬਹੁਤ ਸਾਰੇ ਲੋਕ ਸਨ ਭੇਡਾਂ ਵਾਂਗੂ ਭੁੱਲੇ ਭਟਕੇ ਫਿਰਦੇ ਸਨ ਔਰ ਕੋਈ ਵੀ ਉਹਨਾਂ ਦਾ ਅਜਾਲੀ ਨਹੀਂ ਸੀ ਉਸ ਸਮੇਂ ਹਾਂਜੀ ਅਸੀਂ ਆਪੋ ਆਪਣੇ ਰਾਹਾਂ ਨੂੰ ਮੁੜੇ ਔਰ ਜਿਸ ਸਮੇਂ ਪ੍ਰਭੂ ਯਿਸੂ ਮਸੀਹ ਆਇਆ ਔਰ ਉਹਨਾਂ ਨੇ ਸਾਨੂੰ ਕਿੱਧਰ ਮੋੜਿਆ ਪਰਮੇਸ਼ਰ ਦੇ ਰਾਜ ਦੇ ਲਈ ਆਪਣੀ ਮਹਿਮਾ ਦੇ ਲਈ ਸਵਰਗ ਰਾਜ ਦੇ ਲਈ ਸਾਨੂੰ ਤਿਆਰ ਕੀਤਾ ਹਾਂਜੀ ਜੀ ਅਜੇ ਯਹੋਵਾ ਨੇ ਸਾਡੀ ਸਾਰਿਆਂ ਦੀ ਬਦੀ ਉਸ ਉੱਤੇ ਲੱਦੀ ਹਾਲੇਲੂਯਾ ਯਹੋਵਾ ਪਰਮੇਸ਼ਰ ਨੇ ਸਾਡੀ ਸਾਰਿਆਂ ਦੀ ਬਦੀ ਕਿਹਦੇ ਤੇ ਲੱਦ ਦਿੱਤੀ ਪ੍ਰਭੂ ਯਿਸੂ ਮਸੀਹ ਤੇ ਅੱਜ ਜੇ ਤੁਸੀਂ ਪਾਪ ਦੇ ਵਿੱਚ ਹੋ ਬਦੀਆਂ ਦੇ ਵਿੱਚ ਹੋ ਤੇ ਅੱਜ ਤੇ ਕਹਿਣਾ ਕਿ ਪ੍ਰਭੂ ਜੀ ਮੈਂ ਆਪਣੇ ਸਾਰੇ ਪਾਪ ਗੁਨਾਹ ਤੁਹਾਨੂੰ ਦਿੰਨੀ ਆ ਮੈਂ ਆਪਣੀ ਸਾਰੀ ਪ੍ਰੋਬਲਮ ਤੁਹਾਨੂੰ ਦਿੰਨੀ ਆ ਆਪਣੀ ਸਾਰੀ ਬਿਮਾਰੀ ਤੁਹਾਨੂੰ ਦਿੰਨੀ ਆ ਕਿਉਂਕਿ ਤੁਸੀਂ ਮੇਰੀ ਬਿਮਾਰੀ ਨੂੰ ਕੀ ਕਰ ਲਿਆ ਲੈ ਲਿਆ ਹਾਲੇਲੂਯਾ ਤੇ ਜੇ ਨਹੀਂ ਕਹਿੰਦੇ ਤੇ ਅਸੀਂ ਤਾਂ ਹੀ ਪ੍ਰੋਬਲਮ ਦੇ ਵਿੱਚ ਜੇ ਅਸੀਂ ਪ੍ਰਭੂ ਯਿਸੂ ਮਸੀਹ ਦੇ ਚਰਨਾਂ ਵਿੱਚ ਨਹੀਂ ਜਾਂਦੇ ਪ੍ਰਾਰਥਨਾ ਨਹੀਂ ਕਰਦੇ ਔਰ ਉਹਨੂੰ ਪੁਕਾਰਦੇ ਨਹੀਂ ਆ ਕਹਿੰਦੇ ਨਹੀਂ ਆ ਤੇ ਉਹਨਾਂ ਚਿਰ ਪ੍ਰਭੂ ਸਾਡੀ ਜ਼ਿੰਦਗੀ ਵਿੱਚ ਨਹੀਂ ਆਉਂਦੇ ਆਈਏ ਵਚਨ ਦੇ ਵਿੱਚ ਪੜ੍ਹਾਂਗੇ ਪਹਿਲਾ ਪਤਰਸ ਦੋ ਬਾਪ ਦੇ ਕਈ ਆਈ ਪੜ੍ਹਾਂਗੇ
ਉਹ ਗਾਲੀਆਂ ਖਾ ਕੇ ਗਾਲੀ ਨਾ ਦਿੰਦਾ ਸੀ ਔਰ ਕਲਾਮ ਦੇ ਵਿੱਚ ਲਿਖਿਆ ਉਹ ਗਾਲਾਂ ਖਾ ਕੇ ਗਾਲੀ ਨਹੀਂ ਸੀ ਦਿੰਦਾ ਅਤੇ ਦੁੱਖ ਪਾ ਕੇ ਦਬਕਾ ਨਾ ਦਿੰਦਾ ਸੀ ਔਰ ਉਹ ਦੁੱਖ ਪਾ ਕੇ ਦਬਕਾ ਨਾ ਦਿੰਦਾ ਸੀ ਸਗੋਂ ਆਪਣੇ ਆਪ ਨੂੰ ਉਹਦੇ ਹੱਥ ਸੌਂਪਦਾ ਸੀ ਹਾਲੇਲੂਇਆ ਪ੍ਰਭੂ ਯਿਸੂ ਮਸੀਹ ਨੇ ਕਿੰਨੀਆਂ ਗਾਲਾਂ ਖਾਧੀਆਂ ਪਰ ਚੁੱਪ ਰਿਹਾ ਅਗੋ ਕੋਈ ਜਵਾਬ ਪਾਤਾ ਔਰ ਉਹ ਹੀ ਕਹਿੰਦਾ ਹੈ ਕਿ ਪਿਤਾ ਇਹਨਾਂ ਨੂੰ ਮਾਫ ਕਰ ਦੇ ਇਹ ਕੁਝ ਨਹੀਂ ਜਾਣਦੇ ਐਂਡ ਤੱਕ ਉਹਨੇ ਹੀ ਕਿਹਾ ਕਿ ਪਿਤਾ ਇਹਨਾਂ ਨੂੰ ਮਾਫ ਕਰ ਪੜਾਂਗੇ ਸਗੋਂ ਆਪਣੇ ਆਪ ਨੂੰ ਉਹਦੇ ਹੱਥ ਸੌਂਪਦਾ ਸੀ ਔਰ ਆਪਣੇ ਆਪ ਨੂੰ ਕਿਹਦੇ ਹੱਥ ਸੌਂਪਦਾ ਸੀ ਉਹਦੇ ਹੱਥ ਸੌਂਪਦਾ ਸੀ ਜਿਹੜਾ ਯਥਾਰਥ ਨਿਆਂ ਕਰਦਾ ਹੈ ਔਰ ਜਿਹੜਾ ਕੀ ਕਰਦਾ ਵਾ ਹਰ ਇੱਕ ਦਾ ਨਿਆਂ ਕਰਦਾ ਹੈ ਉਹ ਆਪ ਸਾਡੇ ਪਾਪਾਂ ਨੂੰ ਆਪਣੇ ਸਰੀਰ ਉੱਤੇ ਰੁੱਖ ਉੱਤੇ ਚੁੱਕ ਲਿਆ ਹਾਲੇਲੂਇਆ ਪ੍ਰਭੂ ਯਿਸੂ ਮਸੀਹ ਨੇ ਆਪ ਸਾਡੇ ਪਾਪਾਂ ਨੂੰ ਸਲੀਬ ਦੇ ਉੱਤੇ ਚੁੱਕ ਲਿਆ ਭਈ ਅਸੀਂ ਪਾਪ ਦੇ ਵੱਲੋਂ ਮਰ ਕੇ ਧਰਮ ਦੇ ਵੱਲੋਂ ਜੀਏ ਔਰ ਅਸੀਂ ਪਾਪ ਦੀ ਜ਼ਿੰਦਗੀ ਵਿੱਚ ਮਰ ਕੇ ਤੇ ਧਰਮ ਦੇ ਵਿੱਚ ਕੀ ਹੋਈਏ ਜਿੰਦਾ ਹੋਈਏ ਉਸੇ ਦੇ ਮਾਰ ਖਾਣ ਤੋਂ ਤੁਸੀਂ ਨਰੋਏ ਕੀਤੇ ਗਏ ਹਾਲੇਲੂਇਆ ਉਸੇ ਦੇ ਮਾਰ ਖਾਣ ਤੋਂ ਤੁਸੀਂ ਕੀ ਹੋ ਗਏ ਜੇ ਨਰੋਏ ਹੋ ਗਏ ਜੇ ਹਾਂਜੀ ਤੁਸੀਂ ਤਾਂ ਭੇਡਾਂ ਵਾਂਗੂ ਭਟਕਦੇ ਫਿਰਦੇ ਸੋ ਔਰ ਤੁਸੀਂ ਸਾਰੇ ਕੀ ਉਸ ਟਾਈਮ ਸੀ ਭੇਡਾਂ ਦੇ ਵਿੱਚ ਵਿੱਚ ਭੇਡਾਂ ਵਾਂਗੂ ਭੁੱਲੇ ਭਟਕੇ ਫਿਰਦੇ ਸੋ ਪਰ ਹੁਣ ਆਪਣੀਆਂ ਜਾਨਾਂ ਦੇ ਅਯਾਲੀ ਅਤੇ ਨਿਗਾਬਾਨ ਦੇ ਕੋਲ ਮੁੜ ਆਏ ਹੋ ਹਾਲੇਲੂਇਆ ਹੁਣ ਤੁਸੀਂ ਕਿਹਦੇ ਕੋਲ ਮੁੜ ਆਏ ਹੋ ਆਪਣੀ ਜਾਨ ਦੇ ਔਰ ਨਿਗਾਬਾਨ ਅਜ਼ਾਲੀ ਦੇ ਕੋਲ ਮੁੜ ਆਏ ਹੋ ਪ੍ਰਭੂ ਯਿਸੂ ਮਸੀਹ ਕੀ ਆ ਸਾਡਾ ਅਜ਼ਾਲੀ ਆ ਉਹ ਸਾਡਾ ਧਿਆਨ ਰੱਖਦਾ ਵਾ ਸਾਡੇ ਦੁੱਖ ਸੁੱਖ ਦੀ ਖਬਰ ਰੱਖਦਾ ਵਾ ਬਿਮਾਰੀ ਦੇ ਵਿੱਚ ਵੀ ਸਾਡੀ ਕੀ ਕਰਦਾ ਖਬਰ ਲੈਂਦਾ ਵਾ ਹਾਲੇਲੂਇਆ ਹਾਲੇਲੂਇਆ ਫਿਰ ਉੱਥੇ ਜਾਵਾਂਗੇ ਮੱਤੀ ਦੇ ਅੰਜੀਲ ਵਿੱਚ ਜਿੱਥੋਂ ਸ਼ੁਰੂ ਕੀਤਾ ਜਦ ਪਿਲਾਤੁਸ ਨੇ ਵੇਖਿਆ ਜੋ ਕੁਝ ਨਹੀਂ ਬਣਦਾ ਸਗੋਂ ਹੋਰ ਵੀ ਰੋਲਾ ਪੈਂਦਾ ਹੈ ਔਰ ਵਚਨ ਦੇ ਵਿੱਚ ਲਿਖਿਆ ਤਦ ਪਿਲਾਤੁਸ ਨੇ ਦੇਖਿਆ ਕਿ ਉਹ ਯਿਸੂ ਮਸੀਹ ਦੀ ਰਿਹਾਈ ਚਾਹੁੰਦਾ ਸੀ ਰਾਜਾ ਪਰ ਉਸ ਸਮੇਂ ਦੇ ਲੋਕ ਹੋਰ ਵੀ ਕੀ ਕਰਦੇ ਸੀ ਰੋਲਾ ਪਾਉਂਦੇ ਸੀ ਹਾਲੇਲੂਇਆ ਹਾਂਜੀ ਤਦ ਉਹਨੇ ਪਾਣੀ ਲੈ ਕੇ ਲੋਕਾਂ ਦੇ ਸਾਹਮਣੇ ਆਪਣੇ ਹੱਥ ਧੋਤੇ ਔਰ ਤਦ ਉਸ ਸਮੇਂ ਦੇ ਰਾਜੇ ਨੇ ਪਿਲਾਤੁਸ ਨੇ ਪਾਣੀ ਲਿਆ ਔਰ ਆਪਣੇ ਹੱਥ ਧੋਤੇ ਅਤੇ ਕਿਹਾ ਔਰ ਕਿਹਾ ਮੈਂ ਇਸ ਦੇ ਲਹੂ ਤੋਂ ਨਿਰਦੋਸ਼ ਹਾਂ ਔਰ ਮੈਂ ਇਸ ਦੇ ਲਹੂ ਤੋਂ ਕੀ ਹੋ ਚੁੱਕਾ ਨਿਰਦੋਸ਼ ਹੋ ਚੁੱਕਾ ਹਾਂ ਤੁਸੀਂ ਜਾਣੋ ਔਰ ਤੁਸੀਂ ਜਾਣੋ ਅਤੇ ਸਾਰੇ ਲੋਕਾਂ ਨੇ ਉੱਤਰ ਦਿੱਤਾ ਔਰ ਸਾਰੇ ਲੋਕਾਂ ਦੇ ਉਸ ਸਮੇਂ ਦੇ ਲੋਕਾਂ ਨੇ ਉੱਤਰ ਦਿੱਤਾ ਉਹਦਾ ਲਹੂ ਸਾਡੇ ਉੱਤੇ ਔਰ ਸਾਡੀ ਔਲਾਦ ਉੱਤੇ ਹੋਵੇ ਔਰ ਉਸ ਸਮੇਂ ਦੇ ਲੋਕਾਂ ਨੇ ਸਾਰੀ ਜ਼ਿੰਮੇਵਾਰੀ ਆਪਣੇ ਉੱਤੇ ਲੈ ਲਈ ਕਿ ਉਹਦਾ ਲਹੂ ਸਾਡੇ ਤੇ ਔਰ ਸਾਡੀ ਪੀੜ੍ਹੀ ਤੇ ਹੋਵੇ ਤਦ ਉਸ ਨੇ ਬਰੱਬਾ ਨੂੰ ਉਹਨਾਂ ਦੀ ਖਾਤਰ ਛੱਡ ਦਿੱਤਾ ਔਰ ਵਚਨ ਦੇ ਵਿੱਚ ਲਿਖਿਆ ਉਸ ਸਮੇਂ ਦੇ ਕੈਦੀ ਬਰੱਬਾ ਨੂੰ ਲੋਕਾਂ ਨੇ ਯਿਸੂ ਮਸੀਹ ਦੇ ਬਦਲੇ ਛਡਵਾ ਲਿਆ ਪਰ ਯਿਸੂ ਨੂੰ ਕੋੜੇ ਮਾਰ ਕੇ ਸਲੀਬ ਉੱਤੇ ਚੜਾਉਣ ਲਈ ਹਵਾਲੇ ਕੀਤਾ ਗਿਆ ਔਰ ਯਿਸੂ ਮਸੀਹ ਨੂੰ ਸਜ਼ਾ ਦਿੱਤੀ ਗਈ ਕਿ ਇਹਨੂੰ ਕੋੜੇ ਮਾਰੇ ਜਾਣ ਔਰ ਸਲੀਬ ਉੱਤੇ ਚੜਾਇਆ ਜਾਏ ਤਦ ਹਾਕਮ ਦੇ ਸਿਪਾਹੀਆਂ ਨੇ ਯਿਸੂ ਨੂੰ ਦੀਵਾਨਖਾਨੇ ਵਿੱਚ ਲੈ ਜਾ ਕੇ ਸਾਰਾ ਜੱਥਾ ਉਹਦੇ ਕੋਲ ਇਕੱਠਾ ਕੀਤਾ ਹਾਲੇਲੂਇਆ ਔਰ ਵਚਨ ਦੇ ਵਿੱਚ ਲਿਖਿਆ ਤਦ ਰਾਜੇ ਦੇ ਜਿਹੜੇ ਸਿਪਾਹੀ ਸਨ ਉਹਨੂੰ ਦਰਬਾਰ ਖਾਨੇ ਦੇ ਵਿੱਚ ਲੈ ਗਏ ਦੀਵਾਨਖਾਨੇ ਦੇ ਵਿੱਚ ਲੈ ਗਏ ਅਤੇ ਸਾਰਾ ਜੱਥਾ ਉਹਦੇ ਕੋਲ ਇਕੱਠਾ ਕੀਤਾ ਔਰ ਸਾਰੇ ਸਿਪਾਹੀ ਉਹਦੇ ਆਲੇ ਦੁਆਲੇ ਇਕੱਠੇ ਹੋ ਗਏ ਅਤੇ ਉਸ ਦੇ ਕੱਪੜੇ ਲਾ ਕੇ ਕਰਮਚੀ ਜੋਗਾ ਉਹਨੂੰ ਪਵਾਇਆ ਔਰ ਉਹਦੇ ਕੱਪੜੇ ਲਾ ਕੇ ਉਹਨੂੰ ਇੱਕ ਸਾਹੀ ਪੋਸ਼ਾਕ ਔਰ ਰਾਜਿਆਂ ਵਾਲੀ ਪੋਸ਼ਾਕ ਪਵਾਈ ਅਤੇ ਉਹਨਾਂ ਨੇ ਕੰਡਿਆਂ ਦਾ ਤਾਜ ਗੁੰਦ ਕੇ ਉਹਦੇ ਸਿਰ ਉੱਤੇ ਰੱਖਿਆ ਔਰ ਕੰਡਿਆਂ ਦਾ ਤਾਜ ਗੁੰਦ ਕੇ ਉਹਦੇ ਸਿਰ ਉੱਤੇ ਰੱਖਿਆ
ਅਤੇ ਇੱਕ ਕਾਨਾ ਉਹਦੇ ਸੱਜੇ ਹੱਥ ਵਿੱਚ ਦਿੱਤਾ ਔਰ ਇੱਕ ਕਾਨਾ ਉਹਦੇ ਸੱਜੇ ਹੱਥ ਵਿੱਚ ਦਿੱਤਾ ਔਰ ਉਹਦੇ ਸਾਹਮਣੇ ਗੋਡੇ ਨਿਵਾਏ ਔਰ ਉਹਦੇ ਸਾਹਮਣੇ ਗੋਡੇ ਨਿਵਾਏ ਅਤੇ ਉਹਨੂੰ ਠੱਠਾ ਮਾਰ ਕੇ ਆਖਿਆ ਔਰ ਉਹਨੂੰ ਠੱਠਾ ਮਾਰ ਕੇ ਆਖਿਆ ਹੇ ਯਹੂਦੀਆਂ ਦੇ ਪਾਸ਼ਾ ਹੇ ਯਹੂਦੀਆਂ ਦੇ ਪਾਤਸ਼ਾਹ ਨਮਸਕਾਰ ਨਮਸਕਾਰ ਅਤੇ ਉਹਨਾਂ ਨੇ ਉਸ ਉੱਤੇ ਥੁੱਕਿਆ ਔਰ ਉਸ ਸਮੇਂ ਦੇ ਸਿਪਾਹੀਆਂ ਨੇ ਉਹਦੇ ਮੂੰਹ ਉੱਤੇ ਥੁੱਕਿਆ ਉਹਦੇ ਸਿਰ ਤੇ ਕੰਡਿਆਂ ਦਾ ਤਾਜ ਪਾਇਆ ਔਰ ਇੱਕ ਇੱਕ ਪੱਤਰੀ ਲੈ ਕੇ ਉਹਦੇ ਤੇ ਲਿਖ ਦਿੱਤਾ ਯਹੂਦੀਆਂ ਦਾ ਪਾਤਸ਼ਾਹ ਔਰ ਉਹਨੂੰ ਕਿਹਾ ਨਮਸਕਾਰ ਔਰ ਉਹ ਕਾਨਾ ਲੈ ਕੇ ਉਹਦੇ ਸਿਰ ਉੱਤੇ ਮਾਰਿਆ ਔਰ ਉਹ ਕਾਨਾ ਲੈ ਕੇ ਉਹਦੇ ਸਿਰ ਉੱਤੇ ਮਾਰਿਆ ਜਦੋਂ ਉਸ ਨੂੰ ਠੱਠਾ ਕਰ ਹਟੇ ਔਰ ਜਦੋਂ ਉਸ ਨੂੰ ਠੱਠਾ ਕਰ ਹਟੇ ਤਦ ਉਹਨਾਂ ਨੇ ਉਹ ਚੋਗਾ ਉਹਦੇ ਉੱਤੋਂ ਲਾ ਲਿਆ ਤਦ ਉਹਨਾਂ ਨੇ ਉਹ ਚੋਗਾ ਉਹਦੇ ਉੱਤੋਂ ਲਾ ਲਿਆ ਅਤੇ ਉਹਦੇ ਕੱਪੜੇ ਉਹਨੂੰ ਪਵਾਏ ਔਰ ਉਹਦੇ ਕੱਪੜੇ ਉਹਨੂੰ ਪਵਾਏ ਅਤੇ ਸਲੀਬ ਉੱਤੇ ਚੜਾਉਣ ਲਈ ਉਹਨੂੰ ਲੈ ਗਏ ਔਰ ਸਲੀਬ ਉੱਤੇ ਚੜਾਉਣ ਦੇ ਲਈ ਉਹਨੂੰ ਲੈ ਗਏ ਜਦੋਂ ਬਾਹਰ ਜਾਂਦੇ ਸਨ ਤਦ ਉਹ ਬਾਹਰ ਜਾਂਦੇ ਸਨ ਉਹਨਾਂ ਨੇ ਸ਼ਮੋਨ ਨਾਮੇ ਇੱਕ ਕੁਰੇਨੀ ਮਨੁੱਖ ਨੂੰ ਲੱਭਿਆ ਔਰ ਤਦ ਉਹਨਾਂ ਨੇ ਸ਼ਮੋਨ ਨਾਮੇ ਇੱਕ ਮਨੁੱਖ ਨੂੰ ਲੱਭਿਆ ਉਹ ਵਿਗਾੜੇ ਕੱਪੜਿਆਂ ਲਈ ਹਾਂਜੀ ਹਾਂਜੀ ਉਹ ਵਿਗਾੜੇ ਫੜਿਆ ਪਈ ਉਹਦੀ ਸਲੀਬ ਚੁੱਕ ਕੇ ਲੈ ਚੱਲੇ ਉਹ ਵਿਗਾੜੇ ਫੜਿਆ ਕਿ ਉਹ ਯਿਸੂ ਮਸੀਹ ਦੀ ਸਲੀਬ ਚੁੱਕ ਕੇ ਲੈ ਜਾਵੇ ਅਤੇ ਜਾਂ ਉਸ ਥਾਂ ਵਿੱਚ ਆਏ ਜਿਹਦਾ ਨਾਮ ਗਲਗਥਾ ਅਰਥਾਤ ਖੋਪਰੀ ਦਾ ਸੀ ਹਾਲੇਲੂਇਆ ਤਦ ਉਹ ਉਸ ਸਥਾਨ ਦੇ ਵਿੱਚ ਆਏ ਜਿਹਦਾ ਨਾਮ ਗਲਖਤਾ ਜਾਨ ਕਿ ਖੋਪੜੀ ਦਾ ਨਾਮ ਸੀ ਤਾਂ ਉਹਨਾਂ ਨੇ ਪਿੱਤ ਦੇ ਨਾਲ ਮਿਲਾਈ ਹੋਈ ਦਾਖਰਸ ਉਹਨੂੰ ਪੀਣ ਲਈ ਦਿੱਤੀ ਔਰ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਲੋਕਾਂ ਨੇ ਸਿਪਾਹੀਆਂ ਨੇ ਉਹਨੂੰ ਪਿੱਤ ਦੇ ਵਿੱਚ ਮਿਲੀ ਹੋਈ ਦਾਖਰਸ ਪਿਲਾਈ ਪਰ ਉਹਨੇ ਚੱਕ ਕੇ ਉਹਨੂੰ ਪੀਣਾ ਨਾ ਚਾਹਿਆ ਔਰ ਇਸ ਮਸੀਹ ਨੇ ਚੱਕ ਕੇ ਉਹਨੂੰ ਪੀਣਾ ਨਾ ਚਾਹਿਆ ਤਾਂ ਉਹਨਾਂ ਨੇ ਉਸ ਨੂੰ ਸਲੀਬ ਉੱਤੇ ਚੜਾਇਆ ਔਰ ਉਹਨਾਂ ਨੇ ਉਸ ਨੂੰ ਸਲੀਬ ਉੱਤੇ ਚੜਾਇਆ ਅਤੇ ਗੁਣੇ ਪਾ ਕੇ ਉਹਦੇ ਕੱਪੜੇ ਵੰਡ ਲਏ ਹਾਲੇਲੂਇਆ ਔਰ ਉਹਦੇ ਕੱਪੜਿਆਂ ਦੇ ਵੀ ਕੀ ਪਏ ਨੇ ਗੁਣੇ ਪਏ ਨੇ ਔਰ ਯਿਸੂ ਮਸੀਹ ਦੇ ਕੱਪੜੇ ਤੱਕ ਵੰਡੇ ਗਏ ਹਾਂਜੀ ਔਰ ਬੈਠ ਕੇ ਉੱਥੇ ਉਹਦੀ ਰਾਖੀ ਕਰਨ ਲੱਗੇ ਔਰ ਉਸ ਭਾਈ ਬੈਠ ਕੇ ਉਹਦੀ ਰਾਖੀ ਕਰਨ ਲੱਗੇ ਉਹਨਾਂ ਨੇ ਉਹਦੇ ਸਿਰ ਉਤਾਂ ਕਰਕੇ ਉਹਨੂੰ ਦੋਸ਼ ਪੱਤਰੀ ਲਾਈ ਔਰ ਉਹਨਾਂ ਨੇ ਉਹਦਾ ਸਿਰ ਤਾਂ ਕਰਕੇ ਉਹਦੇ ਸਲੀਬ ਉੱਤੇ ਦੋਸ਼ ਪੱਤਰੀ ਲਾਈ ਇਹ ਯਹੂਦੀਏ ਯੀਸ਼ੂ ਯਹੂਦੀਆਂ ਦਾ ਪਾਤਸ਼ਾਹ ਹੈ ਔਰ ਉਸ ਪੱਤਰੀ ਤੇ ਲਿਖਿਆ ਸੀ ਕਿ ਇਹ ਯਹੂਦੀਆਂ ਦਾ ਪਾਤਸ਼ਾਹ ਹੈ ਉਸ ਵੇਲੇ ਉਹਦਾ ਨਾਲ ਦੋ ਡਾਕੂ ਸਲੀਬ ਉੱਤੇ ਚੜੇ ਔਰ ਉਸ ਸਮੇਂ ਉਹਦੇ ਨਾਲ ਦੋ ਡਾਕੂ ਸਲੀਬ ਉੱਤੇ ਚੜੇ ਸਨ ਇੱਕ ਸੱਜੇ ਔਰ ਇੱਕ ਸੱਜੇ ਅਤੇ ਇੱਕ ਖੱਬੇ ਪਾਸੇ ਔਰ ਇੱਕ ਖੱਬੇ ਪਾਸੇ ਸੀ ਅਤੇ ਆਉਣ ਜਾਣ ਵਾਲੇ ਉਹਨੂੰ ਤਾਨੇ ਮਾਰ ਮਾਰ ਕੇ ਅਤੇ ਸਿਰ ਹਿਲਾ ਕੇ ਕਹਿਣ ਲੱਗੇ ਔਰ ਆਉਣ ਜਾਣ ਵਾਲੇ ਲੋਕ ਜਿਹੜੇ ਸੀ ਉਹਨੂੰ ਸਿਰ ਹਿਲਾ ਕੇ ਉਹਨੂੰ ਤਾਨੇ ਮਾਰਦੇ ਸਨ ਔਰ ਕਹਿੰਦੇ ਸੀ ਤੂੰ ਜਿਹੜਾ ਹੈਕਲ ਨੂੰ ਢਾ ਕੇ 3 ਦਿਨਾਂ ਵਿੱਚ ਬਣਾਉਂਦਾ ਹੈ ਔਰ ਤੂੰ ਜਿਹੜਾ ਹੈਕਲ ਨੂੰ ਢਾ ਕੇ 3 ਦਿਨਾਂ ਵਿੱਚ ਬਣਾਉਂਦਾ ਹੈ ਆਪਣੇ ਆਪ ਨੂੰ ਬਚਾ ਲੈ ਔਰ ਆਪਣੇ ਆਪ ਨੂੰ ਬਚਾ ਲੈ ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ ਔਰ ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ ਤਾਂ ਸਲੀਬ ਉੱਤੋਂ ਉਤਰਿਆ ਔਰ ਸਲੀਬ ਉੱਤੋਂ ਉਤਰਿਆ ਔਰ ਇਸੇ ਤਰ੍ਹਾਂ ਪ੍ਰਧਾਨ ਜਾਜਕਾਂ ਤੇ ਗ੍ਰੰਥੀਆਂ ਇਸੇ ਤਰ੍ਹਾਂ ਪ੍ਰਧਾਨ ਜਾਜਕਾਂ ਔਰ ਗ੍ਰੰਥੀਆਂ ਨੇ ਅਤੇ ਬਜ਼ੁਰਗਾਂ ਦੇ ਨਾਲ ਮਿਲ ਕੇ ਉਹਨੂੰ ਠੱਠਾ ਮਾਰਿਆ ਔਰ ਬਹੁਤ ਸਾਰੇ ਲੋਕਾਂ ਨੇ ਬਜ਼ੁਰਗਾਂ ਨੇ ਪ੍ਰਧਾਨ ਜਾਜਕਾਂ ਨੇ ਉਹਨੂੰ ਮਖੌਲ ਕੀਤੇ ਅਤੇ ਕਿਹਾ ਔਰ ਕਿਹਾ ਉਸਨੇ ਹੋਰਨਾਂ ਨੂੰ ਬਚਾਇਆ ਔਰ ਉਸਨੇ ਹੋਰਨਾਂ ਨੂੰ ਬਚਾਇਆ ਆਪਣੇ ਆਪ ਨੂੰ ਬਚਾ ਨਾ ਸਕਿਆ ਔਰ ਆਪਣੇ ਆਪ ਨੂੰ ਬਚਾ ਨਾ ਸਕਿਆ ਹਾਲੇਲੂਇਆ ਹਾਲੇਲੂਇਆ ਹਾਂਜੀ ਇਸਰਾਇਲ ਦਾ ਪਾਸ਼ਾ ਹੈ ਔਰ ਉਹਨਾਂ ਕਿਹਾ ਇਹ ਇਸਰਾਇਲ ਦਾ ਪਾਸ਼ਾ ਹੈ ਹੁਣ ਸਲੀਬੋ ਉੱਤਰ ਆਵੇ ਔਰ ਇਹ ਸਲੀਬੋ ਉੱਤਰ ਆਏ ਤਾਂ ਅਸੀਂ ਉਹਦੇ ਉੱਤੇ ਨੇਚਾ ਕਰਾਂਗੇ ਔਰ ਤਾਂ ਅਸੀਂ ਇਹਦੇ ਤੇ ਕੀ ਕਰਾਂਗੇ ਵਿਸ਼ਵਾਸ ਕਰਾਂਗੇ ਉਹਨੇ ਪਰਮੇਸ਼ਰ ਉੱਤੇ ਭਰੋਸਾ ਰੱਖਿਆ ਸੀ ਔਰ ਉਹਨੇ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਿਆ ਸੀ ਜੇ ਉਹ ਉਸ ਨੂੰ ਚਾਹੁੰਦਾ ਹੈ ਔਰ ਜਿਸ ਨੂੰ ਉਹ ਚਾਹੁੰਦਾ ਹੈ ਤਾਂ ਹੁਣ ਉਸ ਨੂੰ ਛਡਾਵੇ ਹੁਣ ਉਹ ਕੀ ਕਰੇ ਉਹਨੂੰ ਛਡਾਵੇ ਉਸ ਸਮੇਂ ਉਹਦੇ ਲੋਕ ਉਹਨੂੰ ਕੀ ਕਰ ਰਹੇ ਸਨ ਮਜ਼ਾਕ ਕਰ ਰਹੇ ਸਨ ਕਿ ਅਗਰ ਇਹ ਪਰਮੇਸ਼ਰ ਦਾ ਪੁੱਤਰ ਆ ਤੇ ਉਹ ਕੀ ਕਰੇ ਉਹਨੂੰ ਬੁਲਾਵੇ ਤੇ ਉਹ ਕੀ ਕਰੇ ਉਹਨੂੰ
सुडावे। हाँ जी क्यों जो उन्हें आख्या सी और क्यों जो उन्हें आख्या सी मैं परमेश्वर का पुत्र हाँ और मैं परमेश्वर का पुत्र हाँ अति वो डाकू जेड़े उदे नाल सलीब उते चढ़ाए गए और जेड़े उदे नाल डाकू सन जा सज्जे और खब्बे चढ़ाए गए सन इसी तरह उन्हों बोलियां मारदे सन और वो भी उन्हों की करदे सन बोलियां मारदे सन दोपहर तो लैके तीए पहर तक और दोपहर तो लैके तीए पहर तक सारी धरती उते हनेरा रहा और पूरी धरती ते की हो गया हनेरा हो गया और तीए पहर यीशु ने उच्ची आवाज नाल पुकारिया और तीए पहर यीशु मसीह ने उच्ची आवाज नाल पुकारिया एली एली लमा सबकतानी एली एली सबा सबकतानी जेदा अर्थ है और जेदा अर्थ है हे मेरे परमेश्वर हे मेरे परमेश्वर हे मेरे परमेश्वर हे मेरे परमेश्वर तैं मैनू क्यों छड्ड दित्ता और तैं मैनू क्यों छड्ड दित्ता ए शब्द ने सात वारी कहे सात बारी उन्हें कहा कि हे परमेश्वर तू मैनू क्यों छड्ड दित्ता। हां जी अते किन्ने उन्हां विचों जिहड़े उत्थे खड़े सन और किन्ने उन्हां विचों जिहड़े खड़े सन सुन के बोले और सुन के बोले एलिया नूं आवाज मारदा है और एलिया नूं आवाज मारदा है और झट उन्हां विचों इक दौड़ के सपंच लियाया और उन्हां सपाहियां दे विचों इक दौड़ के सपंच लियाया अते सिरके नाल पिया और सिरके दे नाल पिया अते काने उत्ते बन के ओहनूं चुसाया और काने उत्ते बन के ओहनूं चुसाया होरना ने आख्या रहण दे असीं वेखीए भला असीं वेखीए भला ਬਚਾਉਣ ਲਈ ਆਉਂਦਾ ਹੈ ਔਰ ਏਲੀਆ ਨੂੰ ਬਚਾਉਣ ਦੇ ਲਈ ਆਉਂਦਾ ਹੈ ਕਿ ਨਹੀਂ ਯੀਸ਼ੂ ਨੇ ਫਿਰ ਉੱਚੀ ਆਵਾਜ਼ ਨਾਲ ਪੁਕਾਰ ਕੇ ਆਪਣੀ ਜਾਨ ਦੇ ਦਿੱਤੀ ਔਰ ਯਿਸੂ ਮਸੀਹ ਨੇ ਉੱਚੀ ਆਵਾਜ਼ ਦੇ ਨਾਲ ਪੁਕਾਰ ਕੇ ਆਪਣੀ ਜਾਨ ਦੇ ਦਿੱਤੀ ਪੜਾਂਗੇ ਜ਼ਬੂਰ ਜ਼ਬੂਰਾਂ ਦੀ ਪੋਥੀ 38 ਬਾਬ ਉਹਦੀ 11 ਪੜਾਂਗੇ ਜ਼ਬੂਰਾਂ ਦੀ ਪੋਥੀ बाप ओदी 11 मेरे प्यारे अते मेरे मित्र मेरे प्यारे अते मेरे मित्र मेरी विपता तो अट खड़े हन हालेलुया जबूरा दी पोथी 41 बाप नाम ਕੱਤੇ ਦੇ ਪੰਜ ਜਗੂਰਨ ਪੱਤੀ ਕੱਤੇ ਦੇ ਪੰਜ ਮੈਂ ਆਪਣਾ ਆਤਮਾ ਤੇਰੇ ਹੱਥ ਸੌਂਪਦਾ ਹਾਂ ਔਰ ਪਰਮੇਸ਼ਰ ਦੇ ਕਲਾਮ ਦੇ ਵਿੱਚ ਲਿਖਿਆ ਯਿਸੂ ਮਸੀਹ ਨੇ ਕਿਹਾ ਮੈਂ ਆਪਣਾ ਆਤਮਾ ਤੇਰੇ ਹੱਥ ਸੌਂਪਦਾ ਹਾਂ ਤੈਂ ਮੈਨੂੰ ਨਿਸਤਾਰਾ ਦਿੱਤਾ ਹੈ ਔਰ ਤੈਂ ਮੈਨੂੰ ਨਿਸਤਾਰਾ ਦਿੱਤਾ ਹੈ ਹੇ ਯਹੋਵਾ ਹੇ ਯਹੋਵਾ ਸੱਚਾਈ ਦੇ ਪਰਮੇਸ਼ਰ ਸੱਚਾਈ ਦੇ ਪਰਮੇਸ਼ਰ ਮੈਂ ਉਹਨਾਂ ਨਾਲ ਵੈਰ ਰੱਖਦਾ ਹਾਂ ਮੈਂ ਉਹਨਾਂ ਨਾਲ ਵੈਰ ਰੱਖਦਾ ਹਾਂ ਜਿਹੜੇ ਫੋਕਿਆ ਕੁੜਾ ਨੂੰ ਮੰਨਦੇ ਹਨ ਔਰ ਜਿਹੜੇ ਫੋਕਿਆ ਗੱਲਾਂ ਨੂੰ ਮੰਨਦੇ ਹਨ ਪਰ ਮੈਂ ਯਹੋਵਾ ਉੱਤੇ ਭਰੋਸਾ ਰੱਖਦਾ ਹਾਂ ਔਰ ਮੈਂ ਯਹੋਵਾ ਤੇ ਭਰੋਸਾ ਰੱਖਦਾ ਹਾਂ ਹਾਲੇਲੂਯਾ ਹਾਲੇਲੂਯਾ ਯਿਸੂ ਮਸੀਹ ਨੇ ਪਰਮੇਸ਼ਰ ਤੇ ਭਰੋਸਾ ਰੱਖਿਆ ਔਰ ਆਪਣੇ ਆਤਮਾ ਨੂੰ ਉਹਦੇ ਹੱਥਾਂ ਦੇ ਵਿੱਚ ਸੌਂਪ ਦਿੱਤਾ ਔਰ ਆਪਣੀ ਜਾਨ ਸਲੀਬ ਤੇ ਦੇ ਦਿੱਤੀ ਮੇਰੇ ਔਰ ਤੁਹਾਡੇ ਵਾਸਤੇ ਜਿਹੜੇ ਬੰਦ ਰਸਤਾ ਸ਼ੈਤਾਨ ਨੇ ਕੀਤਾ ਸੀ ਜਿਹੜੀ ਦੀਵਾਰ ਆਦਮ ਦੇ ਸਮੇਂ ਆਦਮ ਔਰ ਪਰਮੇਸ਼ਰ ਦੇ ਦਰਮਿਆਨ ਖੜੀ ਹੋ ਚੁੱਕੀ ਸੀ ਉਹ ਦੀਵਾਰ ਯਿਸੂ ਮਸੀਹ ਦੇ ਸਲੀਬ ਤੇ ਚੜ੍ਹਨ ਨਾਲ ਡਿੱਗ ਗਈ ਹਾਲੇਲੂਯਾ ਹਾਲੇਲੂਯਾ ਉਹ ਦੀਵਾਰ ਪਾਪ ਦੀ ਸੀ ਕਿਉਂਕਿ ਅਦਨ ਦੇ ਵਿੱਚ ਆਦਮ ਤੇ ਹਵਾ ਦੇ ਕੋਲ ਪਾਪ ਹੋਇਆ ਤੇ ਕੀ ਹੋ ਗਿਆ ਉਹ ਅਦਨ ਵਾਟਕਾ ਤੋਂ ਬਾਹਰ ਹੋ ਗਿਆ ਔਰ ਯਿਸੂ ਮਸੀਹ ਨੇ ਆਪਣੀ ਜਾਨ ਸਲੀਬ ਤੇ ਦਿੱਤੀ ਔਰ ਉਹ ਦੀਵਾਰ ਡਿੱਗ ਗਈ ਕਿ ਦੁਬਾਰਾ ਅਸੀਂ ਪ੍ਰਭੂ ਯਿਸੂ ਮਸੀਹ ਦੇ ਨਾਲ ਕੀ ਕਰ ਸਕੀਏ ਮੇਲ ਮਿਲਾਪ ਕਰ ਸਕੀਏ ਔਰ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਆਪਣਾ ਮੇਲ ਮਿਲਾਪ ਯਿਸੂ ਮਸੀਹ ਦੇ ਨਾਲ ਬਣਾਵਾਂ ਤੇ ਆਪਣੀ ਜ਼ਿੰਦਗੀ ਵਿੱਚੋਂ ਪਾਪ ਦੀ ਦੀਵਾਰ ਨੂੰ ਅੱਜ ਡਿੱਗ ਦੇਈਏ
अपने सारे गम अपने सारियां प्रॉब्लम अपनियां बीमारियां अपनियां सारियां चिंतावां परेशानियां आई यीशु मसीह नु देख के जाइए इत्थे प्रभु यीशु मसीह नु देख के जाइए और कहिए कि प्रभु जी मैं अपने सारे रोग अपनी सारी बीमारियां ਤੁਹਾਨੂੰ ਦਿੰਨੀ ਆ ਆਪਣੀ ਚਿੰਤਾ ਤੁਹਾਨੂੰ ਦਿੰਨੀ ਆ ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਤੁਸੀਂ ਮੇਰੇ ਕੰਮ ਚੁੱਕ ਲਏ ਹਨ ਮੇਰੀਆਂ ਪ੍ਰੋਬਲਮਾਂ ਮੇਰੀਆਂ ਪਰੇਸ਼ਾਨੀਆਂ ਚੁੱਕ ਲਿਆ ਹਨ ਆਈ ਆਪਣੇ ਪੈਰਾਂ ਤੇ ਖੜੇ ਹੋਵਾਂਗੇ।